Good morning, students. How are you? I hope you all fine. So today we are going to discuss about English word sound of I. So ਅੱਜ ਅਸੀਂ ਕਰਾਂਗੇ sound of I. ਸਭ ਤੋਂ ਪਹਿਲਾਂ ਡੇਟ 31 ਅਗਸਤ ਡੇ ਮੰਡੇ ਹੈਡਿੰਗ ਤੁਸੀਂ ਪਾਣਾ ਹੈ sound of I. ਸੋ ਸਟਾਰਟ ਕਰਦੇ ਹਾਂ। ਲਾਸਟ ਵੀਡੀਓ ਵਿੱਚ ਅਸੀਂ sound of E ਕੀਤੇ ਸੀ, ਅੱਜ ਅਸੀਂ ਕਰਾਂਗੇ sound of I. ਸੋ ਹੈਡਿੰਗ ਤੋਂ ਬਾਅਦ ਲਿਖਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਪਿਨ PIN ਪਿਨ TIN ਟਿਨ BIN ਬਿਨ LIP ਲਿਪ BIG ਬਿਗ NIB ਨਿਬ BIB ਬਿਬ PIG ਪਿਗ। ਸੋ ਇਹੀ ਤੁਹਾਡਾ ਵਰਕ ਅੱਜ ਦਾ ਹੈ ਸਾਊਂਡ ਆਫ ਆਈ। थैंक यू सो मच। ये तुसी इंग्लिश की नोटबुक ते करना है तो राइटिंग भी बिल्कुल नीट एंड क्लीन होनी चाहिए है। ओके स्टूडेंट्स, थैंक यू सो मच।